चिट्टे दिने अपने नाल होई सारी आप बीती पुलिस अगे बयान कर रही ये औरत। इस औरत नू दिने दुपहरी दुकान तो दुध लैन जाना बेहद महंगा साबित होया। बेशर्म नौजवानों ने तो उम्र का भी लिहाज नहीं किया, पर उन्हां नू की पता सी कि उन्हां दी निक्की निक्की हरकत सीसीटीवी कैमरे च रिकॉर्ड हो रही है। मामला जलंधर दा जिथे अनीता राणी नां दी औरत दुध लैके दोपहर वेले घर वापस जा रही सी कि पिछा करदे मोटरसाइकिल सवार दो नौजवानों ने जो कुछ किया उस करके पूरे महल्ले वाले चुकन्ने हो गए ने। ठीक है, कित्थे तुहाडे नाल जिहड़ी वारदात होई है? इत्थे होई है। तुसीं उहनां दे पिछे कोई भज्जण दी कोशिश कीती सी? कीती सी। इत्थों मैं तुरदी गई उप्पर जा के। किन्नियां कु की लै गए तुहाडा? ਕੀ ਲੈ ਗਏ ਤੁਹਾਡਾ ਲਾ ਕੇ? ਦਿਵਾਲੀ ਪੁਲਿਸ ਨੂੰ ਕੰਪਲੇਂਟ ਕਰਾ ਦਿੱਤੀ ਹੈ? ਆ ਗਈ ਪੁਲਿਸ, ਆ ਗਈ ਹੈ। ਕਿੰਨੀ ਦੇਰ ਪਹਿਲਾਂ ਦਾ ਵਾਕਿਆ? ਕਿੰਨੇ ਦੇਰ ਦਾ ਵਾਕਿਆ? ਡੇਢ ਵਜੇ ਦੇ ਵਿੱਚ ਇੱਕ ਕਣ ਦੀ ਬਾਲੀ ਲੈ ਕੇ ਲੈ ਗਏ। ਇੱਥੇ ਖਿੱਚ ਕੇ ਲੈ ਗਏ? ਇੱਕ ਨੂੰ ਲੈ ਗਏ। ਉਹ ਦੋ ਜਣੇ ਸੀ? ਦੋ ਜਣੇ ਜੀ। ਨਾਂ ਕੀ ਤੁਹਾਡਾ ਜੀ? ਨੀਤਾ ਰਾਣੀ। ਨੀਤਾ ਰਾਣੀ। ਦੁੱਧ ਲੈ ਕੇ ਵਾਪਸ ਆਏ ਤੇ ਆ ਇੱਥੇ ਇੱਕ ਵਾਰੀ ਦਾ ਇੰਸੀਡੈਂਟ ਹੋਇਆ ਤੇ ਆਂਟੀ ਮਗਰ ਧੋੜੇ ਵੀ ਆ ਗਈ। ਉਹ ਗਲੀ 'ਚ ਫੁਟੇਜ ਦੇਖਦੀ ਹੈ ਕਿ ਮੋਟਰ ਵਾਲੇ ਮੁੰਡੇ ਜਾ ਰਹੇ, ਹੈਲਮਟ ਪਾਇਆ, ਬਟ ਉਹਨਾਂ ਨੰਬਰ ਇੰਨਾ ਕਲੀਅਰ ਨਹੀਂ ਦੇਖ ਰਿਹਾ। ਭਾਜੀ ਕਿਵੇਂ ਦੇਖਦੇ ਹੋ? ਇੱਥੇ ਬਾਹਰ ਨਾਕਾ ਵੀ ਲੱਗਾ ਰਹਿੰਦਾ ਨਾ, ਪਰ ਜਿਹੜੀ ਪੁਲਿਸ ਆ ਇੰਨੀ ਚੁਸਤ ਨਹੀਂ ਹੈਗੀ। ਇਹ ਕਿਵੇਂ ਦੇਖਦੇ ਹੋ ਤੁਸੀਂ? ਭਾਜੀ ਕ੍ਰਾਈਮ ਵੱਧਦਾ ਜਾ ਰਿਹਾ, ਕੋਈ ਕੰਟਰੋਲ ਨਹੀਂ ਹੋ ਰਿਹਾ ਉਹਨਾਂ ਉੱਤੇ। ਜਿਹਨਾਂ ਨੂੰ ਹਰ ਚੋਰਾਂ ਨੂੰ ਲੱਕੜੀ ਮਿਲ ਰਹੀ ਹੈ ਕਿ ਛੜਿਆਂ ਕ੍ਰਾਈਮ ਕਰਦੇ ਜਾ ਰਹੇ ਨੇ। ਦੋ ਨੌਜਵਾਨ ਸੱਕੀ ਦੇਖੇ ਗਏ ਹੈ, ਇੱਕ ਲੇਡੀ ਦੀ ਬਾਲੀ ਲੱਗ ਗਈ। ਸਰ ਮੇਰੀ ਗੱਲ, ਡੇਢ ਵਜੇ ਦਾ ਜਿਹੜਾ ਵਾਕਿਆ ਵਾ, ਪਰ ਹੁਣ ਤੁਸੀਂ ਆ ਰਹੇ ਕੀ ਕਾਰਨ ਹੈ? ਸਰ ਪੌਣੇ ਦੋ ਵਜੇ ਦਾ ਵਾਕਿਆ ਜਿਹੜਾ ਇਹ ਕੈਮਰੇ 'ਚ ਕਿਤੇ ਗਏ ਜੀ। ਪੌਣੇ ਦੋ ਵਜੇ ਦੇ ਕਰੀਬ ਮਤਲਬ ਉਹ ਮੁੰਡੇ ਮੋਟਰਸਾਈਕਲ ਵਿੱਚ ਜਦੋਂ ਘੁੰਮ ਹੈਗਾ ਅਤੇ ਉਸ ਤੋਂ ਬਾਅਦ ਜਸਟ 10 ਮਿੰਟ 15 ਮਿੰਟ ਬਾਅਦ ਅਸੀਂ ਆਏ। ਸੀ ਸੀ ਟੀ ਵੀ ਫੁਟੇਜ ਵਿੱਚ ਨੰਬਰ ਆ ਰਿਹਾ ਮੋਟਰਸਾਈਕਲ ਦਾ? ਨਹੀਂ ਸਰ, ਇਹ ਵੈਰੀਫਾਈ ਕਰਨ ਲੱਗੇ ਕਰਨਗੇ ਜੀ, ਅਤੇ ਉਹਦੇ ਵਿੱਚ ਕਲੀਅਰ ਹੋਏਗਾ ਜੋ ਵੀ। ਕਿਹੜੇ ਏਰੀਏ 'ਚ ਪੈਂਦੇ? ਸਰ ਇਹਨੇ ਨਾਕੇਬੰਦੀ ਹੋਣ ਤੋਂ ਬਾਵਜੂਦ ਵੀ ਇਹ ਜਿਹੜੇ ਇੱਦਾਂ ਦੀ ਵਾਰਤਾ ਹੁੰਦੀਆਂ, ਕਿਸ ਨੇ ਦੇਖਦੇ ਇਸ ਚੀਜ਼ ਨੂੰ? ਸਰ ਹੁਣ ਨਾਕਾਬੰਦੀ ਨਾਕਾ ਨਾਲ ਲੱਗਦਾ, ਬਾਹਰ ਥੋੜ੍ਹੇ ਨਾਲ ਨਹੀਂ ਹੋਣੇ, ਉੱਧਰ ਲੱਗਦਾ ਨਾਲ ਕਈ ਬੰਦੇ, ਡਰ ਲੱਗਦਾ ਬੰਦੇ ਨੂੰ ਕਿ ਨਾਕਾ ਹੁੰਦਾ ਹੈ। ਪਹਿਲੇ ਵਾਰਤਾ ਤਾਂ ਰਾਤ ਦੇ ਹੁੰਦਾ ਗਿਆ ਵਾ ਦੋ ਮੁੰਡਿਆਂ ਵੱਲੋਂ, ਕੀ ਤੁਸੀਂ ਕਿਵੇਂ ਦੇਖਦੇ ਹੋ? ਸਰ ਹੁਣ ਇਹ ਮੁੱਖ ਅਫਸਰ ਸਾਹਿਬ ਆ ਰਹੇ ਨੇ, ਵੈਰੀਫਾਈ ਕਰਨ ਲਈ। ਖੈਰ ਇਸ ਸੰਬੰਧ 'ਚ ਪੁਲਿਸ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲ ਕੇ ਦੋਸ਼ੀਆਂ ਦੀ ਤਲਾਸ਼ ਕਰ ਰਹੀ ਹੈ। ਹਕੀਕਤ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।